तेरा किता जातो नाहे वैनो जो कितो ए मैं निर्गुण यारे को गुण नाहे आपे तरस पयोए तरस पया मेरा मत होए सतगुर सज्जन मिलया नानक नाम मिलै ता जीवा तन मन जीवै हरिया मोह उचरै शास्त्र खट पिंग गिरन चढ़ जाए अंध लखै बदरो सुनै जो काल कृपा कराए कहां बुद्ध प्रभु तुच्छ हमारी वर्ण सके महिमा जो तिहारी हम न सकत कर सुबत तुम्हारी आप ले हो तुम कथा सुधारी ज्यों बुलाव है त्यों बोल है स्वामी कुदरत कवन हमारी साध संग नानक जस गायो जो प्रभु की अत प्यारी साध संग नानक जस गायो जो प्रभु की अत प्यारी सतनाम वाहिगुरु साहिब जी आसा महला पंजवा तो तुके नौ उनके संग तू करती केल उनके संग हम तुम संग मेल उनके संग तू करती केल उनके संग हम तुम संग मेल उनके संग तुम सबको लोरै ओस बिना को मुख नहीं जो है ते बैरागी कहा समाए तिस बिन तुही दोहरी भी रहाओ उनके संग तू ग्रह बह बहार उनके संग तू होई है जहार उनके संग तू रखी कपोल ओस बिना तू छुटकी रोल उनके संग तेरा मान महत उनके संग तुम साथ जगत उनके संग तेरी सब विद थाटी ओस बिना तू होई है माटी ओहो बैरागी मरै ना जाए हुक्मे बादा कार कमाए जोड़ बिछोड़े नानक थाप अपनी कुदरत जाने आप जोड़ बिछोड़े नानक थाप अपनी कुदरत जाने आप वाहे गुरु जी का खालसा वाहे गुरु जी की फतेह परम सम्मान जोग चवर छत्र तख्त दे मालक पतत पावन भगत वत्सल तन तन सतगुरु श्री गुरु ग्रंथ साहिब महाराज दी परम पवित्र सतसंगत हजूरी दे अंदर धर्म रखे अग तिलक जंजू दे राखे बाणी दे स्वरूप शांति दे पुंज शस्त्र धारी परोपकारी श्री गुरु तेग बहादुर साहिब महाराज जी दे महान पावन पवित्र भजन बंदगी तप अस्थान
ਗੁਰਦੁਆਰਾ ਸ੍ਰੀ ਭੋਰਾ ਸਾਹਿਬ ਜੀ ਪਾਤਸ਼ਾਹੀ ਨੌਵੀਂ ਵਿਖੇ ਅੰਮ੍ਰਿਤ ਵੇਲੇ ਦੇ ਸਮੇਂ ਹਾਜ਼ਰੀਆਂ ਭਰ ਰਹੇ ਦਰਸ਼ਨ ਦੀਦਾਰੇ ਕਰ ਰਹੇ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਹਨ ਵੀ ਜੋ ਸਾਧ ਸੰਗਤ ਹੈ ਇਹ ਸੁੱਖ ਆਨੰਦ ਗਿਆਨ ਦਾ ਘਰ ਹੈ। ਸਾਧ ਸੰਗਤ ਦੇ ਆਉਣ ਦੇ ਨਾਲ ਸੁੱਖ ਆਨੰਦ ਅਡੋਲ ਅਵਸਥਾ ਮਿਲਦੀ ਹੈ, ਪਰ ਮਿਲਦੀ ਕਿਵੇਂ ਹੈ? ਜਿਹੜਾ ਸਤਸੰਗਤ ਦੇ ਵਿੱਚ ਬਹਿੰਦਾ ਹੈ, ਇਹ ਵੀ ਗੁਰਬਾਣੀ 'ਚੋਂ ਹੀ ਵੇਖੋ ਉਪਦੇਸ਼ ਮਿਲਦਾ ਵੀ ਬਹਿਣ ਦੀ ਮਹਾਨਤਾ ਹੈ। ਸੰਗਤ ਦੇ ਵਿੱਚ ਪਿੱਛਿਓਂ ਭੱਜੇ ਆਉਣਾ ਅਤੇ ਇਸੇ ਤਰ੍ਹਾਂ ਹੀ ਭੱਜੇ ਚਲੇ ਜਾਣਾ ਉਹਦੀ ਮਹਾਨਤਾ ਨਹੀਂ। ਹਾਜ਼ਰੀ ਜ਼ਰੂਰ ਭਰਨੀ ਚਾਹੀਦੀ ਹੈ, ਘੱਟ ਤੋਂ ਘੱਟ ਜਿੰਨਾ ਵੀ ਸਮਾਂ ਹੋਵੇ। ਸਾਧ ਸੰਗਤ ਦੇ ਵਿੱਚ ਬਹਿਣ ਦੇ ਨਾਲ, ਸੰਗਤ ਦੇ ਵਿੱਚ ਮਿਲ ਕੇ ਗੁਣ ਗਾਉਣ ਦੇ ਨਾਲ ਜਿੱਥੇ ਸੁੱਖ ਆਨੰਦ ਗਿਆਨ ਮਿਲਦਾ ਹੈ, ਉੱਥੇ ਨਾਲ ਹੀ ਸਭ ਤਰ੍ਹਾਂ ਦੇ ਰੋਗ ਸੋਗ, ਜੰਮਣ ਮਰਨ ਸਭ ਕੱਟੇ ਜਾਂਦੇ ਹਨ। ਸਾਧ ਸੰਗਤ ਵਿੱਚ ਬਹਿ ਕੇ ਜਦੋਂ ਪਰਮੇਸ਼ੁਰ ਦੇ ਗੁਣ ਗਾਏ ਜਾਣ, ਸੁਖ ਸਹਿਜ ਆਨੰਦ ਭਵਨ ਭਵਨ ਨਾਮ ਹੈ ਘਰ ਦਾ। ਕਹਿੰਦੇ ਵੀ ਸੁਖ ਆਨੰਦ ਸਹਿਜ ਦਾ ਦੇ ਘਰ ਹੀ ਹੈ। ਸਾਧ ਸੰਗਤ ਸਾਧ ਸੰਗ ਬੈਸ ਗੁਣ ਗਾਵੈ ਤੈ ਰੋਗ ਸੋਗ ਨਹੀਂ ਜਨਮ ਮਰਨ। ਜੋ ਸਾਧ ਸੰਗਤ ਵਿੱਚ ਬੈਠ ਕੇ ਅਤੇ ਫਿਰ ਪਰਮੇਸ਼ੁਰ ਦੇ ਗੁਣ ਗਾਉਂਦਾ ਹੈ ਉਹਨੂੰ ਕੋਈ ਸੋਗ ਨਹੀਂ ਰਹਿ ਜਾਂਦਾ ਕਿਸੇ ਤਰ੍ਹਾਂ ਦਾ, ਉਹਨੂੰ ਕੋਈ ਰੋਗ ਨਹੀਂ ਰਹਿ ਜਾਂਦਾ, ਜੰਮਣ ਅਤੇ ਮਰਨ ਵੀ ਮਿਟ ਜਾਂਦਾ ਹੈ ਜੇ ਜਪੀਏ ਵਾਹਿਗੁਰੂ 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 ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸਾਨੂੰ ਸੁੱਖ ਆਨੰਦ ਦਾ ਘਰ ਬਖਸ਼ਿਆ ਹੈ। ਸੁਖ ਸਹਿਜ ਆਨੰਦ ਭਵਨ ਸਾਧ ਸੰਗ ਬੈਸ ਗੁਣ ਗਾਵੈ ਰੋਗ ਸੋਤੈ ਰੋਗ ਸੋਗ ਨਹੀਂ ਜਨਮ ਮਰਨ। ਕਹਿੰਦੇ ਇੱਥੇ ਨਾ ਰੋਗ ਸੋਗ ਨਾ ਜੰਮਣ ਮਰਨ ਹੋਵੇਗਾ। ਇਹ ਸੰਗਤ ਦੀ ਪ੍ਰਾਪਤੀ ਮਹਾਰਾਜ ਨੇ ਸਾਨੂੰ ਕਰਾਈ ਹੈ। ਇਹ ਸਤਿਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਸਾਡਾ ਸਮਾਂ ਲੇਖੇ ਵਿੱਚ ਲੱਗ ਰਿਹਾ ਏ, ਸਫਲਾ ਹੋ ਜਾਵੇ ਜੀਵਨ। ਆਓ ਸਤਿਗੁਰੂ ਦੀ ਹੋਰ ਬਖਸ਼ਿਸ਼ ਪ੍ਰਾਪਤ ਕਰੀਏ, ਲੜੀਵਾਰ ਗੁਰਬਾਣੀ ਦੀ ਕਥਾ ਵਿੱਚ ਹਾਜ਼ਰੀ ਭਰੀਏ, ਰਸਨਾ ਕਰੋ ਪਵਿੱਤਰ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਰਮ ਪਵਿੱਤਰ ਅੰਗ ਹੈ 390। ਆਸਾ ਰਾਗ ਹੈ। ਆਸਾ ਰਾਗ ਦੇ ਸਤਿਗੁਰੂ ਪੰਚਮ ਪਾਤਸ਼ਾਹੀ ਪਾਵਨ ਉਪਦੇਸ਼ ਕਰ ਰਹੇ ਹਨ। ਆਸਾ ਮਹੱਲਾ ਪੰਜਵਾਂ, ਦੋ ਤੁਕੇ ਨੌ, ਦੋ ਦੋ ਤੁਕਾਂ ਵਾਲੇ ਨੌ ਸ਼ਬਦ ਆਉਣਗੇ ਪੰਜਵੇਂ ਪਾਤਸ਼ਾਹ ਦੇ। ਸਤਿਗੁਰੂ ਕੁਝ ਸਿੱਖਾਂ ਦੇ ਸਮੇਤ ਹਰਿਮੰਦਰ ਸਾਹਿਬ ਤੋਂ ਬਾਹਰ ਨਿਕਲੇ ਅਤੇ ਕਿਉਂਕਿ ਅੰਮ੍ਰਿਤਸਰ ਸਾਹਿਬ ਦੇ ਪਾਸੇ ਨੂੰ ਜੰਗਲ ਸੀ ਬਹੁਤ,
उधर जंगल वालों गए तो एक मुरदा शरीर पिया देह वेखी महाराज साहब जी ने जंगल देच पई है ते पई हुई रुल रही देह नू वेख करके तां सतगुरु साहब ने उस मरी देह नू संबोधन करके सानू उपदेश दिता है। हुण उहदा मरी देह ने ते की सुनना है पर उहदे बहाने दे नाल सानू समझाता भी वेखो भई जो परमेश्वर दी अंश है ना जीव आत्मा जिन्ना चिर ते उह हुंदा है देह दे विच उन्ना चिर तां मनुख जिउंदा है सब कुछ करदा है पर जदों जीव आत्मा निकल जांदा है उदों फिर यह मिट्टी हो के मुरदा हो के रुलदा है क्योंकि मौत तो अटल सच्चाई है ते मौत आने तो पहला पहला जीवन साडा चंगे पासे लग के सवर जावे इस करके महाराज ने मरी पई देह वेख के उन्हों संबोधन करके काया नूं ते सानू यह समझाउण दा महाराज साहब ने जतन किया है भी भाई जिन्ना चिर श्वास चलते आ उन्ना चिर ही जगत की खेड है जदों श्वास पूरे हो गए जीव आत्मा विचों निकल गया तो फिर तेनू नहीं किसी ने पुछना ये सतगुरु साहब जी पावन प्रकरण द्वारा समझा रहे हैं। सतगुरु साहब जी सानू उपदेश कर रहे हैं देह दे बहाने सतगुरु अर्जन देव महाराज साहब जी कहिंदे उन कै संग उन जिथे भी आए गए दा भाव है पे उस जीव आत्मा दे संग मेल करके हे देही हे काया तू करती केल खान पीन हसन कुदन दियां कई तरह दियां केलां खुशियां करदी सी जदों जीव आत्मा तेरे विच सी उदों दे कहिंदे भी बड़ा खुशियां दे विच केलां दे विच ही अपना आप रुझाई रखिया भाव तेरियां सारियां खुशियां केलां तेरे खाने पीने तेरे शरीर दी हरकत सब कुछ जीव आत्मा विचों निकल जान करके हुण बंद हो गई है उन कै संग उस जीव आत्मा दे नाल होण करके हम तो भाव है साडा तुम तो भाव है तुहाडा साडा तुहाडा मेल सी भाव भी तू मेरा है मैं तेरा है इदा संबंधी रिश्तेदार एक दूजे नूं कहिंदे हन तां गुरु अर्जन देव साहिब जी कहिंदे भी इह मेरा तेरा तुहाडा साडा ਇਹ ਉਸ ਜੀਵ ਆਤਮਾ ਦੇ ਨਾਲ ਹੋਣ ਕਰਕੇ ਹੀ ਸੀ ਜਿੰਨਾ ਚਿਰ ਜੀਵ ਆਤਮਾ ਹੈ ਕਾਇਆ ਹੈ ਦੇਹ ਤੇਰੇ ਨਾਲ ਸੀ ਉਹਨਾਂ ਚਿਰ ਤੇਰਾ ਸਾਡਾ ਤੁਹਾਡਾ ਕਰਕੇ ਸੰਬੰਧੀਆਂ ਦੇ ਸੰਗ ਨਾਲ ਮੇਲ ਮਿਲਾਪ ਸੀ ਸੰਬੰਧੀਆਂ ਦੇ ਨਾਲ ਮਿਲਦਾ ਜੁਲਦਾ ਸਾਂ ਸੰਗ ਤੁਮ ਸਭ ਕੋ ਲੋਰੈ ਉਨ ਕੈ ਸੰਗ ਹਲੰਤ ਉਨ ਕੈ ਸੰਗ ਤੁਮ ਸਭ ਕੋ ਲੋਰੈ ਉਹ ਜੀਵ ਆਤਮਾ ਦੇ ਨਾਲ ਹੋਣ ਕਰਕੇ ਪਾਤਸ਼ਾਹ ਕਹਿੰਦੇ ਹੇ ਦੇ ਹੇ ਕਾਇਆ ਤੈਨੂੰ ਹਰ ਕੋਈ ਲੋਰੈ ਲੋੜੇ ਚਾਹੁੰਦਾ ਸੀ ਹੁਣ ਮੁਰਦਾ ਪਈ ਹੈ ਨਾ ਕੋਈ ਨਹੀਂ ਚਾਹੁੰਦਾ ਪਰ ਜਦੋਂ ਤੇਰੇ ਅੰਦਰ ਜੀਵ ਆਤਮਾ ਸੀ ਉਦੋਂ ਤੇਰੇ ਆਪਣੇ ਤੇਰੇ ਸੰਬੰਧੀ ਉਹ ਵੀ ਸਾਰੇ ਤੈਨੂੰ ਲੋੜੇ ਚਾਹੁੰਦੇ ਸਨ ਤੈਨੂੰ ਚੰਗਾ ਸਮਝਦੇ ਸੀ ਮੁਖ ਨਹੀਂ ਜੋੜੈ ਪਰ ਵੇਖ ਉਸ ਜੀਵ ਆਤਮਾ ਦੇ ਤੇਰੇ ਵਿੱਚੋਂ ਨਿਕਲ ਜਾਣ ਤੋਂ ਬਾਅਦ ਕੋਈ ਤੇਰੇ ਨਾਲ ਮੁਖ ਨਹੀਂ ਜੋੜਦਾ ਭਾਵ ਤੇਰੇ ਵੱਲ ਕੋਈ ਮੂੰਹ ਨਹੀਂ ਕਰ ਰਿਹਾ ਕਿਉਂਕਿ ਜਦੋਂ ਜੀਵ ਆਤਮਾ ਨਿਕਲ ਜਾਂਦਾ ਹੈ ਤੇ ਮੁਰਦਾ ਪਈ ਜਿਹੜੀ ਦੇਹ ਹੈ ਨਾ ਉਹਨੂੰ ਹੱਥ ਲਾ ਕੇ ਵੀ ਲੋਕ ਅਪਵਿੱਤਰ ਸਮਝਦੇ ਹਨ ਪਹਿਲਾਂ ਭਾਵੇਂ ਉਸੇ ਸੰਬੰਧੀ ਦੇ ਨਾਲ ਗੱਲ ਵੱਕੜੀ ਮਿਲਦੇ ਰਹੇ ਹੁਣ ਬਾਅਦ ਦੇ ਵਿੱਚ ਹੱਥ ਵੀ ਲੱਗੇ ਅਤੇ ਕਹਿੰਦੇ ਵੀ ਹੱਥ ਅਪਵਿੱਤਰ ਹੋ ਗਿਆ ਪਹਿਲਾਂ ਭਾਵੇਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਕਹਿੰਦੇ ਹੁਣ ਵੀ ਇਹ ਚਿਹਰਾ ਫਲਾਨਾ ਰਿਸ਼ਤੇਦਾਰ ਹੈ ਇਹਨੂੰ ਬੁਲਾ
ਤੇ ਜਦੋਂ ਚੜ੍ਹਾਈ ਕਰ ਜਾਂਦਾ ਹੈ ਕਹਿੰਦੇ ਨਿਆਣਿਆਂ ਨੂੰ ਲਾਗੇ ਨਾ ਲੈ ਕੇ ਆਇਓ, ਬੱਚੇ ਕਹਿਣ ਅਸੀਂ ਜਾਣਾ, ਕਹਿੰਦੇ ਨਾ ਤੁਸੀਂ ਘਰੇ ਰਹੋ, ਤੁਸੀਂ ਉੱਥੇ ਕੀ ਕਰਨਾ ਹੈ। ਫਿਰ ਅੰਦਰੋਂ ਅੰਦਰ ਡਰੀ ਜਾਂਦੇ ਆ, ਪਤਾ ਨਹੀਂ ਕਾਹਦਾ ਡਰ ਹੈ, ਜਦੋਂ ਸਵਾਲ ਸਾਰਿਆਂ ਦੇ ਆਪੋ ਆਪਣੇ ਭੋਗਣੇ ਸਾਰਿਆਂ ਨੇ ਪਰਮੇਸ਼ੁਰ ਦੇ ਦਿੱਤੇ ਹਨ, ਪਰ ਮਨੁੱਖ ਦੇ ਅੰਦਰ ਕਿੰਨਾ ਡਰ ਬੈਠਾ ਹੋਇਆ ਹੈ। ਮੌਤ ਦਾ ਨਾਂ ਸੁਣ ਕੇ ਜਾਂ ਕੋਈ ਚੜ੍ਹਾਈ ਕਰ ਜੇ ਤੇ ਇਹਨੂੰ ਆਪਣਾ ਡਰ ਹੁੰਦਾ ਵੀ ਮੈਂ ਨਾ ਕਿਤੇ ਨਾਲ ਹੀ ਤੁਰ ਜਾਂ। ਆ ਕੇ ਘਰੇ ਇਸ਼ਨਾਨ ਕਰਦਾ, ਨਹਾਉਂਦਾ ਹੈ, ਕਹਿੰਦੇ ਵੀ ਸੰਸਕਾਰ ਵਾਲੇ ਕੱਪੜੇ ਲਾਹ ਕੇ ਬਾਹਰ ਰੱਖ ਦਿਓ, ਘਰੇ ਅੰਦਰ ਨਾ ਖੜਿਓ, ਨਿਆਣਿਆਂ ਲਾਗੇ ਨਾ ਜਾਇਓ। ਮਹਾਰਾਜ ਕਹਿੰਦੇ ਵੇਖ ਲਾ ਹੇ ਕਾਇਆ ਹੇ ਦੇਹ, ਜੀਵ ਆਤਮਾ ਜਦੋਂ ਤੇਰੇ ਵਿੱਚ ਹੁੰਦਾ ਹੈ ਤਾਂ ਉਦੋਂ ਸਾਰੇ ਤੇਰਾ ਮੂੰਹ ਚੁੰਮਣ ਤੀਕਰ ਜਾਂਦੇ ਹਨ, ਤੇ ਉਸ ਜੀਵ ਆਤਮਾ ਤੋਂ ਬਗੈਰ ਕੋਈ ਤੇਰੇ ਨਾਲ ਮੁੱਖ ਨਹੀਂ ਜੋੜਦਾ, ਤੇਰੇ ਨੇੜੇ ਨਹੀਂ ਆਉਣਾ ਚਾਹੁੰਦਾ। ਲੋਕਾਂ ਲੱਜੋ ਕਈ ਕੁਝ ਕਰਨਾ ਪੈਂਦਾ ਏ, ਪਰ ਤਨੋਂ ਦਿਲੋਂ ਮਨੋਂ ਕੋਈ ਵੀ ਤੇਰੇ ਲਾਗੇ ਬਹਿਣਾ ਹੀ ਨਹੀਂ ਚਾਹੁੰਦਾ। ਹੱਥ ਧੋ ਕੇ ਹੱਥ ਲਾ ਕੇ ਵੀ ਸਾਬਣ ਨਾਲ ਮਲ ਮਲ ਕੇ ਧੋਂਦੇ ਹਨ, ਭਾਵ ਤੂੰ ਰੁੱਲ ਜਾਂਦੀ ਹੈ। ਕਹਿੰਦੇ ਹੇ ਕਾਇਆ, ਉਹ ਜਿਹੜਾ ਬੈਰਾਗੀ ਜਿਹਨੂੰ ਕਿਸੇ ਨਾਲ ਕੋਈ ਰਾਗ ਮੋਹ ਨਹੀਂ ਆ, ਉਹ ਜੀਵ ਆਤਮਾ ਤੇਰੇ ਚੋਂ ਨਿਕਲ ਕੇ ਕਿੱਥੇ ਜਾ ਕੇ ਸਮਾ ਗਿਆ ਹੈ। ਇਸ ਬਿਨਾ ਤੁਸੀਂ ਦੁਹਰੀ ਵੀ ਤੇ ਬੈਰਾਗੀ ਕਹਾ ਸਮਾਏ, ਇਸ ਬਿਨਾ ਤੁਸੀਂ ਦੁਹਰੀ ਵੀ ਇਸ ਬਿਨਾ ਤੁਸੀਂ ਦੁਹੇਰੀ ਰੀ। ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਹੇ ਦੇਹ ਕਾਇਆ, ਇਸ ਜੀਵ ਆਤਮਾ ਤੋਂ ਬਿਨ ਬਗੈਰ ਕਹਿੰਦੇ ਵੇਖ ਤੋਹੀ ਦੁਹੇਰੀ ਰੀ ਰੀ ਹੇ ਕਾਇਆ ਹੇ ਦੇ, ਜੀਵਾਤਮਾ ਤੋਂ ਬਗੈਰ ਹੁਣ ਤੂੰ ਦੁਹੇਰੀ ਦੁਖੀ ਹੈ ਨਾ। ਦੁਖੀ ਸ਼ਬਦ ਇਹ ਸਾਨੂੰ ਸਮਝਾਉਣ ਲਈ ਵਰਤਿਆ ਹੈ, ਉਂਝ ਮਿੱਟੀ ਨੂੰ ਤੇ ਕੀ ਦੁੱਖ ਹੋਣਾ ਹੈ, ਪਰ ਮਹਾਰਾਜ ਇਹ ਜਣਾ ਰਹੇ ਨੇ ਵੀ ਕਾਇਆ ਰੁੱਲ ਜਾਂਦੀ ਹੈ ਜੀਵਾਤਮਾ ਤੋਂ ਬਿਨਾਂ। ਇਹ ਇੱਦਾਂ ਹੀ ਹੈ ਵੀ ਜੇ ਮੰਨੋ ਵੀ ਬਹੁਤ ਦੁਹੇਲੀ ਬਹੁਤ ਦੁਖੀ ਹੈ, ਕੋਈ ਉਹਦੀ ਬਾਤ ਨਹੀਂ ਪੁੱਛਦਾ, ਤੇ ਇਹ ਸਾਰੇ ਪ੍ਰਕਰਨ ਦਾ ਭਾਵ ਸਾਨੂੰ ਹੈ ਇਹ ਫਿਰ ਧਿਆਨ ਰੱਖਣਾ ਵੀ ਉਹ ਕਾਇਆ ਮਰੀ ਹੋਈ ਦੇਹ ਸਰੀਰ ਨੂੰ ਵੇਖ ਕੇ ਸੰਬੋਧਨ ਉਹਨੂੰ ਕਰ ਰਹੇ ਨੇ, ਪਰ ਸਮਝਾ ਸਾਨੂੰ ਰਹੇ ਨੇ ਵੀ ਭਲਿਆ ਜਿੱਦਣ ਪ੍ਰਾਣ ਨਿਕਲ ਗਏ ਨਾ ਫਿਰ ਨਹੀਂ ਉਹ ਤੈਨੂੰ ਕਿਸੇ ਨੇ ਪੁੱਛਣਾ, ਹਜੇ ਸਾਹ ਚੱਲਦੇ ਆ ਨਾ, ਤੇ ਇਹਨਾਂ ਸਵਾਸਾਂ ਨੂੰ ਚੰਗੇ ਪਾਸੇ ਲਾ ਲਾ, ਨਾਮ ਸੇਵਾ ਸਿਮਰਨ ਦੇ ਵਿੱਚ ਲਾ ਲਾ। ਇਹ ਸਾਨੂੰ ਸੁਚੇਤ ਕਰ ਰਹੇ ਹਨ, ਇਹ ਸਾਨੂੰ ਗਰੀਬ ਨਵਾਜ ਹੀ ਦੱਸ ਰਹੇ ਨੇ। ਜਿਵੇਂ ਸਾਧ ਸੰਗਤ ਕਿਤੇ ਬਿਜਲੀ ਦੀਆਂ ਹਾਈ ਵੋਲਟੇਜ ਦੀਆਂ ਤਾਰਾਂ ਲੰਘਦੀਆਂ ਹੋਣ ਤੇ ਉੱਥੇ ਲਿਖਿਆ ਹੁੰਦਾ ਹੈ ਖਤਰਾ, ਸ਼ਬਦ ਤੇ ਇੰਨਾ ਕੀ ਲਿਖਿਆ ਹੁੰਦਾ ਹੈ ਤੇ ਮਤਲਬ ਉਹਦਾ ਇਹੀ ਹੈ ਵੀ ਜੇ ਹੱਥ ਲਾਵੇਂਗਾ ਤੇ ਮਰ ਜਾਏਗਾ, ਪਰ ਲਿਖਿਆ ਉਹਨਾਂ ਕੇਵਲ ਖਤਰਾ ਹੀ ਹੁੰਦਾ ਹੈ, ਤੋਂ ਗਾਹ ਨਹੀਂ ਲਿਖਿਆ ਹੁੰਦਾ। ਜਾਂ ਡੇਂਜਰ ਲਿਖਦੇ ਆ ਜਾਂ ਲਿਖਦੇ ਖਤਰਾ ਹੈ ਵੀ ਇਹ 11,000 ਵਾਟ ਹੈ, ਇਹ 9,000 ਵਾਟ ਦੀ ਲਾਈਨ ਹੈ, ਤੇ ਜਿਹਦਾ ਭਾਵ ਇਹ ਹੁੰਦਾ ਵੀ ਜੇ ਹੁਣ ਇਹਦੇ ਕੋਈ ਸੰਪਰਕ ਚ ਆਵੇਗਾ ਉਹ ਬਚ ਨਹੀਂ ਸਕਦਾ। ਇਸੇ ਤਰ੍ਹਾਂ ਇੱਥੇ ਕਹਿ ਤਾਂ ਕਾਇਆ ਨੂੰ ਰਹੇ ਆ ਵੀ ਜੀਵ ਆਤਮਾ ਤੋਂ ਬਗੈਰ ਹੁਣ ਤੂੰ ਰੁੱਲ ਰਹੀ ਹੈ, ਤੇ ਸਮਝਾ ਸਾਨੂੰ ਰਹੇ ਨੇ ਵੀ ਭਾਈ ਜਿੱਦਣ ਮੁਰਦਾ ਹੋ ਗਏ ਨਾ ਗੁਰਸਿੱਖੋ ਫਿਰ ਕਿਸੇ ਨੇ ਦੇਹ ਦੀ ਬਾਤ ਨਹੀਂ ਪੁੱਛਣੀ, ਸਰੀਰ ਫਿਰ ਮਿੱਟੀ ਹੈ, ਚੱਲਣ ਜੋਗਾ ਨਹੀਂ ਰਹਿੰਦਾ। ਜਿੰਨਾ ਚਿਰ ਜੀਵ ਆਤਮਾ ਵਿੱਚ ਬੈਠਾ ਹੈ, ਜਿੰਨਾ ਚਿਰ ਸਾਹ ਆਉਂਦੇ ਨੇ, ਉਹਨਾਂ ਚਿਰ ਜਪ ਲਓ ਵਾਹਿਗੁਰੂ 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 ਵਾਹਿਗੁਰੂ
सतगुरु महाराज जी कहते जीव आत्मा तो बगैर देह तो दुखी हो रही है, भावे है भी जदों मौत हो जाती है उदों शरीर रुलता है, रोल तो भावे नहीं भी घटे मिट्टी च रोलना भाव उन्होंने फिर कोई ये थोड़ा कहना भी इनू हूँ ये बैडरूम के सवाओ इनू इस गद्दिया के उत्ते पाओ बाहर कढ़ के रख लेंगे है तो फिर जिनी छेती हो कहते उन्नी कर लो विश्राम दे के हजूर फरमाते हैं सतगुरु जी कहते हे काया उस जीव आत्मा दे नाल होन करके उन कै संग कहिंदे भी उह जिहड़ा जीव आत्मा है जदों तेरे नाल सी तू ग्रह मह माहर ते अपने ग्रह घर दे जो माहर की है मुखी बनी फिरदी सी चौधराणी बनी फिरदी सी अगे हो के भी ये मेरा घर है मेरा कमरा है मेरा पदार्थ है मेरी वस्तु है मेरा टब्बर है ऐदा सब तो अगे अगे होके फिर तू होई है जाहर ते कहिंदे उन कै संग भाव उस जीव आत्मा दे नाल होण करके कहिंदे तू जाहर प्रगट प्रतख हो रही सी प्रगट हो रही सी भी ये फलाना है बड़ा गुणी है बड़ा ज्ञानी है बड़ा पढ़िया है ये बड़ा वड्डा जागीरदार ये जीवात्मा करके ही है ना सारा कुछ जे जीवात्मा ना हो शरीर नू थोड़ा कोई कहिंदा है भी ये बड़ा ज्ञानी है भी ये कहिंदे बड़ा ज्ञानी सी शब्द वरदे है ना फिर जे कली देह रह जे तो फिर इहदा भाव है भी शरीर नू नहीं कह रहे कहिंदे भी ये बड़ा महान हुंदा सी भाव जेड़ा महान सी ओह विच होर सी कोई शरीर तो एक कपड़े दी न्याई है बस बस्तर है ते पातशाह कहिंदे भी उस जीव आत्मा दे सास करके उहदे तेरे नाल होण करके ते तू जाहर प्रगट प्रतख बड़ी मशहूर हो रही सी उन कै संग कहिंदे उस जीव आत्मा दे नाल होण करके जदों जीव आत्मा तेरे नाल सी ना काया तू रखी पपोल तेनू कहिंदे पपोल के चंगी तरहन सवार सवार के रखदे सन भाव चंगीआं खुशबूआं ते साबण तेल पाउडर आदि मल मल के सवार बना के तेनू रखदे सी उदों जल दे नाल इशनान करा के धो धो के खुशबूआं सेंट ला के तेनू सवार के सांभ के रखदे सन पर वेख उस जीव आत्मा दे बिना तेरी की हालत हो गई है उस बिना तू छुटकी रोला कहिंदे तू भी छुट्टड़ हो के ते रुल रही है ना जे जीव आत्मा हुंदा ते इदां रुलना ते नहीं सी ना उस जीव आत्मा तू बगैर तू छुट्टड़ इस्त्री दी न्याई रोल रुल रही है जो पति तो छुट चुकी है ए जीव आत्मा तेरा मालक सी उस तो बगैर कहिंदे तेनू रोल छड्डिया कट्टे दे च रोल रही है उनकै संग तेरा मान महत उनकै संग तेरा मान महत सतगुरु अर्जन देव पातशाह कहिंदे भी उन उस जीव आत्मा दे संग नाल होण करके एक आया तेरा बड़ा मान सम्मान महत तेरा बड़ा कहिंदे प्योदा बनिया सी वडियाईयां बन रही सन आओ भगत होंदी सी फलाने अफसर आ गए है फलाने साहब आ गए है साहब ली आ लियाओ साहब ली ओ लियाओ कहिंदे सारा कुछ जीवात्मा दे नाल ही है उन कै संग तेरा मान महत तेरा मान सम्मान ते तेरा मरातबा औदा बनिया होया सी उन कै संग तुम साक जगत उन कै संग उन उस जीव आत्मा दे नाल संग होण करके संसार दे जगत दे तेरे साक संबंध रिश्तेदार बने सन जीव आत्मा दे करके तेरियां रिश्तेदारियां सी जीव आत्मा करके ही हेक आया तेरे संबंध जुड़े सन उनकै संग तेरी सब बिद थाटी उनकै संग उस जीव आत्मा दे नाल होण करके ही तेरी सब बिद थाटी क
कहिंदे भी तेरी सब तरह करके जिहड़ी विधि है ਉਹ ਬਣੀ ਹੋਈ ਸੀ ਸਾਰਾ ਢੰਗ ਤਰੀਕਾ ਸੰਸਾਰ ਦਾ ਤੇਰਾ ਬਣਿਆ ਹੋਇਆ ਸੀ ਉਸ ਬਿਨਾਂ ਤੂੰ ਹੋਈ ਹੈ ਮਾਟੀ ਪਰ ਵੇਖ ਉਸ ਜੀਵ ਆਤਮਾ ਦੇ ਵਿਛੋੜੇ ਕਰਕੇ ਤੂੰ ਮਿੱਟੀ ਹੋ ਗਈ ਹੈ ਨਾ ਕਹਿੰਦੇ ਵੀ ਕਿੱਥੇ ਤੇ ਮਿੱਟੀ ਨਹੀਂ ਸੀ ਲੱਗਣ ਦਿੰਦੀ ਆਪਣੇ ਆਪ ਤੇ ਝੱਟ ਪਾਣੀ ਨਾਲ ਧੋ ਲੈਂਦੀ ਸੀ ਹੁਣ ਆਪ ਤੂੰ ਮਿੱਟੀ ਹੋ ਗਈ ਹੈ ਜੀਵ ਆਤਮਾ ਤੋਂ ਬਗੈਰ ਤੇਰਾ ਵਜੂਦ ਮਿੱਟੀ ਤੋਂ ਵੱਧ ਕੇ ਕੁਝ ਨਹੀਂ ਹੈ ਇਥੋਂ ਤੀਕਰ ਮਹਾਰਾਜ ਕਾਇਆ ਨੂੰ ਸੰਬੋਧਨ ਕਰਕੇ ਤੇ ਦੱਸਦੇ ਹੈ ਵੀ ਜਿਹੜਾ ਉਹ ਜੀਵ ਆਤਮਾ ਹੈ ਨਾ ਉਹ ਬੈਰਾਗੀ ਮਰੇ ਨਾ ਜਾਏ ਕਹਿੰਦੇ ਸਰੀਰ ਮਰਦਾ ਤੇ ਜੰਮਦਾ ਹੈ ਉਹ ਪਰਮੇਸ਼ਰ ਦੀ ਅੰਸ ਹੋਣ ਕਰਕੇ ਜਿਹੜਾ ਬੈਰਾਗੀ ਹੈ ਜੋ ਜੀਵ ਆਤਮਾ ਹੈ ਉਹ ਨਾ ਕਹਿੰਦੇ ਵੀ ਮਰਦਾ ਏ ਤੇ ਨਾ ਕਿਧਰੇ ਜਾਏ ਜਾਂਦਾ ਹੈ ਉਹਦੇ ਪਰਮੇਸ਼ਰ ਦੇ ਹੁਕਮ ਦੇ ਵਿੱਚ ਬੱਝਾ ਹੋਇਆ ਹੈ ਦੇ ਹੁਕਮ ਦੇ ਵਿੱਚ ਬੱਝਾ ਹੋਇਆ ਹੀ ਸਾਰੀ ਕਾਰ ਸੇਵਾ ਕਰ ਰਿਹਾ ਸਾਰੇ ਕੰਮ ਕਰ ਰਿਹਾ ਏ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਕਨੈਕਸ਼ਨ ਤਾਂ ਇਹ ਦੇਹ ਦੇ ਨਾਲ ਪਰਮੇਸ਼ਰ ਹੀ ਜੋੜਦਾ ਹੈ ਉਹਦੇ ਹੁਕਮ ਦਾ ਵਧਾ ਹੋਇਆ ਇਹ ਆਪ ਹੀ ਉਸ ਮਾਲਕ ਦੀ ਜਦੋਂ ਕਿਰਪਾ ਹੁੰਦੀ ਹੈ ਤੇ ਇਹ ਸਰੀਰਾਂ ਦੇ ਵਿੱਚ ਜੀਵ ਆਤਮੇ ਨੂੰ ਜੋੜ ਦਿੰਦਾ ਹੈ ਭਾਵ ਜਾਨ ਪਾ ਦਿੰਦਾ ਹੈ ਸਰੀਰਾਂ ਦੇ ਵਿੱਚ ਆਪ ਹੀ ਫਿਰ ਇਹਨੂੰ ਥਾਪ ਸਥਾਪਨ ਕਰਕੇ ਇਹਦੇ ਦੀ ਪਾਲਣਾ ਕਰਦਾ ਹੈ ਤੇ ਆਪ ਹੀ ਦੇਹਾਂ ਦੇ ਨਾਲੋਂ ਵਿਛੋੜੇ ਵਿਛੋੜਾ ਕਰ ਦਿੰਦਾ ਹੈ ਭਾਵ ਵੀ ਜੀਵ ਆਤਮਾ ਦੇ ਦੇਹ ਨੂੰ ਨਿਆਰਾ ਕਰਦਾ ਹੈ ਸਭ ਕੁਝ ਮਾਲਕ ਆਪ ਕਰਦਾ ਏ ਜਿਹੜੀ ਆਪਣੀ ਉਹਦੀ ਕੁਦਰਤ ਸ਼ਕਤੀ ਆ ਉਹਨੂੰ ਆਪ ਹੀ ਜਾਣਦਾ ਜੇ ਮਨੁੱਖਾਂ ਨੂੰ ਦੂਜੇ ਮਨੁੱਖਾਂ ਦੀ ਤਾਕਤ ਦਾ ਅੰਦਾਜ਼ਾ ਹੁੰਦਾ ਹੈ ਵੀ ਕਹਿੰਦੇ ਪਤਾ ਮੈਨੂੰ ਉਹਦੀ ਇੰਨੀ ਕੀ ਤਾਕਤ ਹੈ ਤੇ ਫਲਾਨੇ ਦੀ ਇੰਨੀ ਕੁ ਸ਼ਕਤੀ ਹੈ ਸਾਹਿਬ ਕਹਿੰਦੇ ਨਹੀਂ ਭਾਈ ਉਹ ਜੋ ਮਾਲਕ ਹੈ ਨਾ ਉਹਦੀ ਸ਼ਕਤੀ ਨਹੀਂ ਕੋਈ ਜਾਣ ਸਕਦਾ ਇੱਥੇ ਦੁਨੀਆਂ 'ਚ ਲੋਕ ਆਪਣਾ ਪ੍ਰਤਾਪ ਵਿਖਾਉਣ ਦੇ ਲਈ ਸ਼ਕਤੀ ਪ੍ਰਦਰਸ਼ਨ ਕਰਦੇ ਨੇ ਤੇ ਉਹਤੋਂ ਸੀਮਾ ਫਿਰ ਵੀ ਪਤਾ ਲੱਗ ਜਾਂਦੀ ਹੈ ਵੀ ਇਹ ਇੰਨੀ ਕੁ ਸ਼ਕਤੀ ਤਾਕਤ ਰੱਖਦਾ ਹੈ ਪਰ ਜਿਹੜੀ ਵਾਹਿਗੁਰੂ ਦੀ ਸ਼ਕਤੀ ਹੈ ਜੇ ਕੋਈ ਆਖੇ ਚਾਹੇ ਵੀ ਉਹ ਕਿੰਨੀ ਕੁ ਹੈ ਵੀ ਉਹਦੀ ਸ਼ਕਤੀ ਨੂੰ ਉਹਦੀ ਕੁਦਰਤ ਨੂੰ ਜਾਣੀਏ ਤਾਂ ਪਾਤਸ਼ਾਹ ਕਹਿੰਦੇ ਆਪਣੀ ਕੁਦਰਤ ਜਾਣੇ ਆਪ ਆਪਣੀ ਕੁਦਰਤ ਨੂੰ ਆਪਣੀ ਤਾਕਤ ਆਪਣੀ ਸ਼ਕਤੀ ਨੂੰ ਉਹ ਵਾਹਿਗੁਰੂ ਆਪ ਹੀ ਜਾਣਦਾ ਹੈ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਕਹਿੰਦੇ ਵੀ ਉਹ ਵਾਹਿਗੁਰੂ ਦੇ ਤਾਂ ਇੱਕ ਰੋਮ ਤੋਂ ਵੀ ਅਸੀਂ ਕੁਰਬਾਨ ਨਹੀਂ ਜਾ ਸਕਦੇ ਕਹਿ ਨਹੀਂ ਸਕਦੇ ਵੀ ਇੰਨੀ ਤਾਕਤ ਰੱਖਦਾ ਉਹਦਾ ਇੱਕ ਰੋਮ ਉਹ ਮਾਲਕ ਦੀ ਸ਼ਕਤੀ ਜਿਹੜੀ ਕੁਦਰਤ ਹੈ ਉਹ ਵਾਹਿਗੁਰੂ ਆਪ ਹੀ ਜਾਣਦਾ ਹੈ ਇਹ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਨੇ ਮਰਿਆ ਪਿਆ ਸਰੀਰ ਵੇਖ ਕੇ ਉਹਨੂੰ ਸੰਬੋਧਨ ਕਰਕੇ ਇਹ ਸਾਨੂੰ ਪਵਿੱਤਰ ਉਪਦੇਸ਼ ਦੁਆਰਾ ਸਮਝਾ ਦਿੱਤਾ ਹੈ ਇੱਕ ਤੇ ਵੀ ਮੌਤ ਅਟਲ ਸੱਚਾਈ ਹੈ ਤੇ ਦੂਸਰਾ ਇਹ ਵੀ ਇਹ ਸਰੀਰ ਉਹਨਾਂ ਚਿਰ ਹੀ ਹੈ ਜਿੰਨਾ ਚਿਰ ਜੀਵ ਆਤਮਾ ਉਸ ਤੋਂ ਬਾਅਦ ਨਹੀਂ ਇਹਨੂੰ ਕੋਈ ਪੁੱਛਦਾ ਇਸ ਕਰਕੇ ਜੀਵਨ ਨੂੰ ਚੰਗੇ ਪਾਸੇ ਲਾਓ ਭਾਈ ਸੇਵਾ ਸਿਮਰਨ ਸਮਾਜ ਦਾ ਭਲਾ ਪਰਉਪਕਾਰ ਇਸ ਤਰ੍ਹਾਂ ਦਾ ਸਮਾਜ ਦੇ ਵਿੱਚ ਵਿਚਰੋ ਕਿਸੇ ਨੂੰ ਦੁੱਖ ਦੇਣ ਵਾਲੇ ਨਾ ਬਣੋ ਜੇ ਸੁੱਖ ਨਹੀਂ ਦੇ ਸਕਦੇ ਤਾਂ ਦੁੱਖ ਨਾ ਦਿਓ ਨਹੀਂ ਤੇ ਸੁੱਖ ਦੇਣ ਦਾ ਯਤਨ ਕਰੇ ਕਲਗੀਧਰ ਸਾਹਿਬ ਦਾ ਬਚਨ ਹੈ ਸੰਸਾਰ ਵਿੱਚ ਆਉਂਦੇ ਤੇ ਬੜੇ ਨੇ ਪਰ ਆਇਆ ਤਾਕਾ ਸਫਲ ਹੈ ਪਰ ਉਪਕਾਰੀ ਹੋਏ ਦੁੱਖ ਸਹੇ ਸਿਰੇ ਆਪਣੇ ਸੁਖਦਾਈ ਸਭ ਕੋਏ ਕਹਿੰਦੇ ਉਹਨਾਂ ਦਾ ਜੰਮਿਆ ਸਫਲ ਹੈ ਗਿਣਤੀ ਜੈ ਜਿਹੜੇ ਕਹਿੰਦੇ ਵੀ ਪਰ ਉਪਕਾਰ ਕਰਦੇ ਆਪਣੇ ਸਿਰ ਤੇ ਭਾਵੇਂ ਮੁਸ਼ਕਲ ਝੱਲ ਲੈਣ ਪਰ ਦੂਜਿਆਂ ਨੂੰ ਸੁੱਖ ਦਿੰਦੇ ਹਨ ਸੁਖੀ ਕਰਦੇ ਹਨ ਜੇ ਫੁੱਲ ਦੀ ਉਦਾਹਰਨ ਦਿੰਦੇ ਆ ਕਹਿੰਦੇ ਵੇਖੋ ਫੁੱਲ ਹਲ ਗੁਲਾਬ ਦਾ ਫੁੱਲ ਹੈ ਖੁਸ਼ਬੂ ਦਿੰਦਾ ਏ ਕਿੰਨਾ ਸੋਹਣਾ ਲੱਗਦਾ ਹੈ ਪਰ ਆਪ ਕੰਡਿਆਂ ਦੇ ਨਾਲ ਗੁਜ਼ਾਰਦਾ ਆਪ ਕੰਡਿਆਂ ਨਾਲ ਗੁਜ਼ਾਰ ਕੇ ਵੀ ਲੋਕਾਂ ਨੂੰ ਖੁਸ਼ ਕਰਦਾ ਹੈ ਉਹਦੀ ਸੁਗੰਧੀ ਕਰਕੇ ਸਕੂਨ ਮਿਲਦਾ ਹੈ ਜੀਵਾਂ ਨੂੰ ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਜੀਵਨ ਸਵਾਰ ਕੇ ਜਾਓ ਭਾਏ ਅਤੇ ਅੱਗੇ ਜਦੋਂ ਸਤਿਗੁਰਾਂ ਨੇ ਇਹ ਉਪਦੇਸ਼ ਕਿਹਾ ਤਾਂ ਉੱਥੇ ਕੁਝ ਹੋਰ ਸਧਾਰਨ ਬਿਰਤੀ ਦੇ ਲੋਕ ਵੀ ਇਕੱਠੇ ਹੋ ਗਏ ਸਨ
मुरदा दे पई वेख के गुरां नूं खड़ोतिआं वेख के ते ओह पुछण लगे कहण लगे महाराज जिद्दां इह शरीर मरिया पिआ है काया इत्थे रुल रही है वी की इदां परमेश्वर वी मर जांदा होगा कदी जां नहीं मरदा तां उहनां दी जिहड़ी बेसमझी सी ਉਹ ਸੁਣ ਕੇ ਅਤੇ ਮਹਾਰਾਜ ਸਾਹਿਬ ਜੀ ਜਿਹੜੇ ਮਹਾਤਮਾ ਨੇ ਅਤੇ ਪਰਮੇਸ਼ੁਰ ਹੈ ਉਹਨਾਂ ਦੀ ਏਕਤਾ ਜਣਾਉਂਦੇ ਨੇ ਕਿਉਂਕਿ ਉਹ ਕਹਿੰਦੇ ਜਦੋਂ ਵਾਹਿਗੁਰੂ ਵੀ ਚੜ੍ਹਾਈ ਕਰ ਜਾਂਦਾ ਹੋਊਗਾ ਤਾਂ ਫਿਰ ਸੰਤਾਂ ਭਗਤਾਂ ਨੂੰ ਤਾਂ ਸੋਗ ਪੈ ਜਾਂਦਾ ਹੋਣਾ ਤਾਂ ਪੰਚਮ ਪਾਤਸ਼ਾਹ ਪਰਮੇਸ਼ੁਰ ਦੀ ਬੇਅੰਤਤਾ ਅਤੇ ਪਰਮੇਸ਼ੁਰ ਦੇ ਭਗਤ ਸੰਤ ਵੀ ਉਹਦਾ ਹੀ ਰੂਪ ਹੋ ਜਾਂਦੇ ਆ ਇਹ ਸ਼ਬਦ ਦੁਆਰਾ ਜਣਾਉਂਦੇ ਹਨ ਨਾ ਉਹ ਮਰਤਾ ਨਾ ਹਮ ਡਰਿਆ ਪਾਤਸ਼ਾਹ ਕਹਿੰਦੇ ਹੇ ਭਾਈ ਨਾ ਉਹ ਪਰਮੇਸ਼ੁਰ ਅਕਾਲ ਪੁਰਖ ਮਰਦਾ ਹੈ ਉਹ ਨਹੀਂ ਮਰਦਾ ਉਹਦੇ ਅਵਿਨਾਸ਼ੀ ਪੁਰਖ ਹੈ ਉਹਦੇ ਕਰਕੇ ਤੇ ਜੀਵਾਂ 'ਚ ਜਾਨ ਪੈਂਦੀ ਹੈ ਉਹਦੇ ਹੁਕਮ ਦੇ ਨਾਲ ਜੀਵ ਮਰਦੇ ਹਨ ਪਰ ਆਪ ਪਰਮੇਸ਼ੁਰ ਮਰਨ ਤੋਂ ਰਹਿਤ ਅਵਿਨਾਸ਼ੀ ਹੈ ਅਤੇ ਕਹਿੰਦੇ ਜਦੋਂ ਵਾਹਿਗੁਰੂ ਨਹੀਂ ਮਰਦਾ ਅਤੇ ਫਿਰ ਨਾ ਹਮ ਡਰਿਆ ਕਹਿੰਦੇ ਅਸੀਂ ਵੀ ਨਹੀਂ ਡਰਦੇ ਕਿਉਂਕਿ ਜਦੋਂ ਸਾਡਾ ਮਾਲਕ ਨਹੀਂ ਮਰਦਾ ਉਹ ਸਦਾ ਹੀ ਕਾਇਮ ਰਹਿਣ ਵਾਲਾ ਹੈ ਸਰਕਾਰਾਂ ਬਦਲਦੀਆਂ ਨੇ ਨਾ ਜਿਨ੍ਹਾਂ ਸਰਕਾਰਾਂ ਦੇ ਸਿਰ 'ਤੇ ਕੋਈ ਕੰਮ ਚਲਾਏ ਹੋਣ ਉਹਨਾਂ ਨੂੰ ਡਰ ਰਹਿੰਦਾ ਹੈ ਵੀ ਕਿਤੇ ਸਰਕਾਰ ਬਦਲ ਗਈ ਅਤੇ ਕਹਿੰਦੇ ਕੰਮ ਖਰਾਬ ਨਾ ਹੋ ਜਾਵੇ ਜੇ ਕੋਈ ਉਹਨਾਂ ਦੇ ਆਪਣੇ ਦੀ ਵਜ਼ੀਰੀ ਮਿਲੀ ਹੋਵੇ ਵਜ਼ੀਰੀ ਖੁਸ਼ ਨਾ ਜਾਵੇ ਕਦੇ ਡਰ ਰਹਿੰਦਾ ਹੈ ਵੀ ਇਹ ਤੋਂ ਬਿਨਾਂ ਸਾਡਾ ਕਿਵੇਂ ਕੰਮ ਚੱਲੂਗਾ ਪਾਤਸ਼ਾਹ ਕਹਿੰਦੇ ਜਦੋਂ ਸਾਡਾ ਮਾਲਕ ਮਰਨਾ ਹੀ ਨਹੀਂ ਆਵੇ ਨਾ ਜਾਏ ਮੇਰਾ ਪ੍ਰਭ ਅਵਿਨਾਸ਼ੀ ਅਤੇ ਫਿਰ ਸਾਨੂੰ ਕਹਿੰਦੇ ਕਾਹਦਾ ਡਰ ਹੋਣਾ ਹੈ ਸਾਡੀ ਜਿਹੜੀ ਆਤਮਾ ਉਹ ਵੀ ਤਾਂ ਪਰਮਾਤਮਾ ਦੀ ਅੰਸ਼ ਹੈ ਜਦੋਂ ਪਰਮਾਤਮਾ ਨਹੀਂ ਮਰਦਾ ਅਸੀਂ ਉਹਦਾ ਰੂਪ ਹੋਣ ਕਰਕੇ ਅਸੀਂ ਕਿਵੇਂ ਮਰਾਂਗੇ ਭਾਵ ਇਸ ਕਰਕੇ ਸਾਨੂੰ ਵੀ ਕੋਈ ਡਰ ਨਹੀਂ ਹੈ ਨਾ ਉਹ ਬਿਨਸੈ ਨਾ ਵਾਹਿਗੁਰੂ ਬਿਨਸਦਾ ਨਾਸ ਹੁੰਦਾ ਹੈ ਅਤੇ ਨਾ ਹੀ ਕਹਿੰਦੇ ਵੀ ਅਸੀਂ ਕੱਢਦੇ ਹਾਂ ਸਾਨੂੰ ਵੀ ਕੋਈ ਝੋਰਾ ਨਹੀਂ ਹੈ ਕਿਸੇ ਤਰ੍ਹਾਂ ਦਾ ਸਾਨੂੰ ਵੀ ਕੋਈ ਫਿਕਰ ਨਹੀਂ ਹੈ ਵੀ ਜਦੋਂ ਮਾਲਕ ਸਾਡਾ ਨਾਸ ਤੋਂ ਰਹਿਤ ਹੈ ਅਸੀਂ ਤਾਂ ਉਹਦੇ ਚਰਨਾਂ ਦੇ ਜੁੜੇ ਰਹਿੰਦੇ ਹਾਂ ਜਿਸ ਕਰਕੇ ਸਾਨੂੰ ਵੀ ਕੋਈ ਫਿਕਰ ਝੋਰਾ ਨਹੀਂ ਬਣਿਆ ਨਾ ਉਹ ਨਿਰਧਨ ਨਾ ਹਮ ਭੁੱਖੇ ਅਤੇ ਨਾ ਹੀ ਕਹਿੰਦੇ ਵੀ ਉਹ ਜਿਹੜਾ ਪਰਮੇਸ਼ੁਰ ਹੈ ਉਹ ਨਿਰਧਨ ਹੈ ਵੀ ਉਹ ਕੰਗਾਲ ਥੋੜ੍ਹਾ ਹੈ ਅਤੇ ਜਦੋਂ ਮਾਲਕ ਕੰਗਾਲ ਨਹੀਂ ਹੈ ਤੇ ਅਸੀਂ ਵੀ ਉਹਦਾ ਨਾਮ ਜਪ ਕੇ ਕਹਿੰਦੇ ਹੁਣ ਭੁੱਖੇ ਨਹੀਂ ਰਹੇ ਸਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਸੰਸਾਰ ਦੀ ਕੋਈ ਮਾਇਆ ਦੀ ਕੋਈ ਪਦਾਰਥਾਂ ਦੇ ਭੁੱਖ ਨਹੀਂ ਲੱਗਦੀ ਜਦੋਂ ਮਾਲਕ ਸਾਡਾ ਕੰਗਾਲ ਨਹੀਂ ਹੈ ਤੇ ਸਾਨੂੰ ਤ੍ਰਿਸ਼ਨਾ ਦੀ ਕਾਹਦੀ ਭੁੱਖ ਲੱਗਣੀ ਸੀ ਕਹਿੰਦੇ ਨਾ ਤਾਂ ਉਸ ਪਰਮੇਸ਼ੁਰ ਨੂੰ ਕਿਸੇ ਪ੍ਰਕਾਰ ਦਾ ਦੁੱਖ ਦੁੱਖ ਹੈ ਤੇ ਜਦੋਂ ਉਹ ਦੁੱਖਾਂ ਤੋਂ ਰਹਿਤ ਹੈ ਤੇ ਫਿਰ ਸਾਨੂੰ ਵੀ ਕਾਹਦਾ ਦੁੱਖ ਹੋਣਾ ਸੀ ਅਸੀਂ ਵੀ ਜੰਮਣ ਤੇ ਮਰਨ ਦੇ ਦੁੱਖਾਂ ਤੋਂ ਰਹਿਤ ਹਾਂ ਉਸ ਪਰਮੇਸ਼ੁਰ ਤੋਂ ਬਗੈਰ ਅਵਰ ਹੋਰ ਕੋਈ ਦੂਜਾ ਕਿਸੇ ਨੂੰ ਮਾਰਨ ਵਾਲਾ ਨਹੀਂ ਹੈ ਮਾਰ ਨਹੀਂ ਸਕਦਾ ਜੀਓ ਹਮਾਰਾ ਜੀਓ ਦੇਨ ਹਾਰਾ ਕਹਿੰਦੇ ਵੀ ਜੋ ਉਹ ਸਾਡਾ ਮਾਲਕ ਜੀਓ ਦੇਨ ਹਾਰਾ ਜੋ ਸਾਨੂੰ ਜ਼ਿੰਦਗੀ ਦੇਣ ਵਾਲਾ ਹੈ ਜੀਓ ਉਹ ਕਹਿੰਦੇ ਵੀ ਸਦਾ ਹੀ ਜੀਵਤ ਰੂਪ ਹੈ ਉਹ ਸਦਾ ਹੀ ਜਿਉਂਦਾ ਹੈ ਜਾਂ ਜੋ ਸਾਰਿਆਂ ਦਾ ਜੀਵਨ ਰੂਪ ਹੈ ਜਿਹਨੇ ਸਾਨੂੰ ਵੀ ਜ਼ਿੰਦਗੀ ਦਿੱਤੀ ਹੈ ਉਹ ਮਾਲਕ ਪਰਮੇਸ਼ੁਰ ਸਦਾ ਹੀ ਜਿਉਂਦਾ ਹੈ ਵਿਸ਼ਰਾਮ ਦੇ ਕੇ ਹਜ਼ੂਰ ਫਰਮਾਉਂਦੇ ਹਨ ਨਾ ਉਸ ਬੰਧਨ ਨਾ ਹੀ ਸਤਿਗੁਰੂ ਕਹਿੰਦੇ ਵਾਹਿਗੁਰੂ ਨੂੰ ਕਿਸੇ ਤਰ੍ਹਾਂ ਦੇ ਕੋਈ ਪਾਪਾਂ ਪੁੰਨਾਂ ਦੇ ਲੇਪ ਦੇ ਬੰਧਨ ਹਨ ਅਤੇ ਨਾ ਹੀ ਫਿਰ ਅਸੀਂ ਵੀ ਉਹਦੀ ਅੰਸ਼ ਹੋਣ ਕਰਕੇ ਉਹ ਵਾਹਿਗੁਰੂ ਦੇ ਚਰਨਾਂ 'ਚ ਜੁੜੇ ਹਾਂ ਵੀ ਸਾਡੀ ਬਿਰਤੀ ਵੀ ਦੇ ਉਹ 'ਚ ਜੁੜੀ ਹੈ ਅਤੇ ਜਦੋਂ ਉਹ ਆਪ ਬੰਧਨਾਂ ਤੋਂ ਮੁਕਤ ਹੈ ਅਤੇ ਉਹਦਾ ਨਾਮ ਜਪਣ ਕਰਕੇ
सानू भी किसी तरह के करता भोगता हंगता ममता मोह माया के बंधन नहीं असी भी किसी बंधना विच नहीं बजे हाँ बादशाह कहते ना उस वाहेगुरु नू कोई धंधा है धंधिया की धौनी नहीं है धंधे करते ने जेडे सवेरे सवेरे ही भाजड़ा पै जांदियां इधर नू जाना उधर नू जाना जा काम करना महाराज कहते वाहेगुरु नू कोई धौनी नहीं है किसी तरह का ओनू धंधा करन की लोड़ नहीं है ते असी भी हुण उहदे चरणा जी जुड़े हैं कहते भी ना हम धादे ते कहते सानू भी कोई धंधा नहीं साडा ते काम ही ये है बस सुरती बिरती जोड़ के उहदे चरणा का ध्यान धर के नाम जपी जाना ना उस परमेश्वर नू किसे तरह की कोई पापा की मैल लगती है पापा की मैल नहीं लपाए मानता तो रहत है भावे वह सब जीवों के विच है पर जीवों के पाप जड़े ने उहदी मैल वाहगुरु नू नहीं लगते ते जो पातशाह कहिंदे अकाल पुरख वाहगुरु मैल तो रहत शुद्ध स्वरूप है ते उहदा नाम जपण करके सानू फिर कहदी मैल लगनी सी असी भी मैल तो पापा तो रहत हो गए हाँ हम सद केला कहिंदे जदों उस परमेश्वर नू सदा ही आनंद है ते उह सत चेतन आनंद स्वरूप है ते जदों वाहेगुरु दा आनंद स्वरूप है ते सानू थोड़ा कोई कहिंदे भी गम होना सी सानू भी सदा केला केल की है खुशियां आनंद मंगल ही बने हुए ने उहदे चरणां नाल जुड़ के ना उस सोच ना हम कौ सोचा कहिंदे भी उस वाहेगुरु नू किसे तरह की कोई सोच चिंता नहीं है ते जदों उस मालक दे चिंतन दे विच जुड़े ते असी भी केड़ी कोई चिंता करनी सी उहदा ही रूप होण करके सानू भी कोई चिंता कोई फिकर गम नहीं है ना उस अकाल पुरख वाहेगुरु नू किसे दे कीते हुए कर्मां दा लेप लगता है शो लगती है क्योंकि उहदे निरलेप है जे सूरज है सूरज सरोवर दे जाले च भी दिखता है ते सूरज गंदे नाले दे पानी दे विच भी दिखता है जे वेखिए तां पर गंदे पानी विच भी उहदा अक्ष पैंदा है सरोवर दे पवित्र जल विच भी पैंदा है उह गंदगी विच अक्ष पैण करके सूरज गंदा तां नहीं ना हो गया इसे तरह परमेश्वर है उह महापुरखां च भी उहदी जोत है पापियां च भी उहदी जोत है पर पापियां च जोत होने का मतलब ये नहीं भी वाहेगुरु नू कोई पोज कोई मैल कोई कर्म की लिपाई मानता लागी होगी उस वाहेगुरु नू भी किसी तरह के पापा पुन्ना का कोई लेप नहीं लगता तो फिर सानू कहिंदे कादा पोचा पाप भी साड़ी कादी नीचता ही होनी सी असी कादे नीवे कर्मां दे विच खचत होना सी जदों साडा मालक इन्हां तों निरलेप है ना उस अकाल पुरख वाहेगुरु नू किसे तरह की कोई भुख है ते उस परमेश्वर दे अंश होण करके उहदे नाल जुड़े होण करके सानू भी महाराज जी कहिंदे किसे तरह के पदार्थां की तृष्णा नहीं रह गए जदों उह अकाल पुरख वाहेगुरु आप निर्मल शुद्ध स्वरूप है ते हम भी असी भी महाराज कहिंदे जचना की है जांचना परखना कीता है भी जो परमेश्वर निर्मल है ते उहदी अंश होण करके असी भी निर्मल शुद्ध स्वरूप हाँ इत्थे हम शब्द तो भाव भावे ये है अर्थ भावे दा ये बन रहा है भी असी पर सतगुरु साहब जी जना रहे ने भी जिहड़े नाम जपण वाले संत भगत ने भी जे परमेश्वर निर्मल है तो उस वाहेगुरु के चरणों के जुड़ के एक मेक हो जे संत महापुरख है वह भी शुद्ध स्वरूप हैं तो इतों तीकर उस वाहेगुरु की अंश होने करके ये जनाते हैं भी मालक का करके जेडे संत भगत हैं वह भी वो वर्ग ही ने हूँ इसे निम्रता जनाते ने भी जेडे महापुरख भावे परमेश्वर वाहेगुरु का ही स्वरूप बन गए है फिर भी वह निम्रता दे विच आ के कहिंदे ने हम किस नाहीं एक है ओही हे भाई
असी तो कुछ भी नहीं है, साड़ी की हस्ती है, साड़ी की पाया है, सब कुछ इको एक वो परमेश्वर ही है, उस मालक का ही सारा कुछ है। जेड़ा कोई समा पिछे लंघ गया उदो भी इको परमेश्वर ही से, जेड़ा समा हुण चल रहा है हुण भी इको मालक ही है, अगे आने वाले समय दे विच भी उही होवेगा। गुरु अर्जन देव पातशाह जी कहिंदे भी गुरु महाराज की जदों सानू प्राप्ति होई तां गुरां ने की कीता भी साडे सब प्रकार दे भ्रम संसे भी मेड़ दिते, ते भंगा नाम है अपराध दा, अपराध गुनाह भी जिहड़े पिछले समें कीते सी उह भी मेड़ दे, जां सब तरां दे जिहड़े भ्रम सी उह भंगा भज गए नाश हो गए हन ਗੁਰਾਂ ਦੀ ਕਿਰਪਾ ਦੇ ਨਾਲ। ਹਮ ਕੋਏ ਮਿਲ ਹੋਏ ਇੱਕ ਰੰਗਾ, ਕਹਿੰਦੇ ਹਮ ਅਸੀਂ ਤੇ ਕੋਈ ਉਹ ਅਕਾਲ ਪੁਰਖ ਵਾਹਿਗੁਰੂ ਉਸ ਪਰਮੇਸ਼ਰ ਦਾ ਗੁਰਾਂ ਦੁਆਰਾ ਨਾਮ ਜਪ ਕੇ, ਨਾਮ ਜਪਦਿਆਂ ਉਸ ਵਾਹਿਗੁਰੂ ਦੇ ਨਾਲ ਮਿਲ ਕੇ ਹੋਏ ਇੱਕ ਰੰਗਾ, ਕਹਿੰਦੇ ਵੀ ਇੱਕ ਰੰਗ ਇੱਕ ਰੂਪ ਇੱਕੋ ਹੀ ਸਰੂਪ ਹੋ ਗਏ ਹਾਂ। ਪਹਿਲਾਂ ਵੱਖੋ ਵੱਖ ਭਾਸਦਾ ਸੀ, ਗੁਰਾਂ ਨੇ ਭਰਮ ਚੱਕ ਦਿੱਤਾ, ਜਦੋਂ ਭਰਮ ਭੁਲੇਖੇ ਦੂਰ ਕੀਤੇ ਤੇ ਵੇਖਿਆ ਵੀ ਹੁਣ ਤਾਂ ਦੂਜਾ ਕੋਈ ਹੈ ਹੀ ਨਹੀਂ, ਇੱਕੋ ਹੀ ਇੱਕ ਸਰੂਪ ਪਰਮੇਸ਼ਰ ਹੈ, ਤੇ ਉਸ ਇੱਕੋ ਇੱਕ ਸਰੂਪ ਨੂੰ ਵੇਖ ਕਰਕੇ ਕਿਹਾ ਵਾਹਿਗੁਰੂ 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 ਵਿਚਾਰ ਕਰਦੇ ਹਾਂ, ਹਾਜ਼ਰੀ ਭਰਦੇ ਹਾਂ, ਅਨੇਕਾਂ ਭੁੱਲਾਂ ਗਲਤੀਆਂ ਹੋਈਆਂ, ਸਤਿਗੁਰੂ ਅਤੇ ਸੰਗਤ ਬਖਸ਼ਿੰਦ ਬਖਸ਼ਣ ਹਾਰ ਹੈ ਬਖਸ਼ ਲੈਣਾ। ਨਾਨਕੋ ਗੁਰ ਹੋਏ ਭ੍ਰਮ ਭੰਗਾ, ਹਮ ਹੋਏ ਮਿਲ ਹੋਏ ਇੱਕ ਰੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।